जेब कटने वाला जेन हुंदा, तरी वाला कस्टर्ड हुंदा, गुड मकुआने का ब्रूसरी हुंदा। चलो चलो, सिर्फ 25 रुपए की कमेटी हुंदी। जेल च निकाह कीता, वाह वाह, टांगा मुंदा मार के सवारियां गड़ियां, सुई ना कतल कीता, सुई ना कतल कीता, चुबो चुबो के, हाँ टेक्निकल जुगत भाई। आप पेशावरी खुसा हुंदा भाई, रब की कसम है, स्तास तू नू ते लानत भेज, ऐसा अच्छा मटीरियल लेना है, तू थोड़ा जहा जरा जेन ना काम लवे ना ते तू विनर होवे अज दा। सारे तकरीबन आ गए बेटा, सब तो पहले तनु अलीफ वे पढ़ाई जाएगी, ठीक है? यस सर। ओके, कवो जीम जुगत, जीम जुगत, सीन सियाने बंदे नू, सीन सियाने बंदे नू, नून नहीं करनी, नहीं करनी, नहीं करनी, नहीं करनी, बुजुर्ग बंदे नू जुगत, नहीं करनी, अपने तो बड़े बंदे नू जुगत, नहीं करनी। हुण तां मैं दसांगा जुगत हुंदी की है, ठीक है? पहले तू दस कुछ जुगत सुना। ਸੱਜ ਟਾਡਾ ਮੂੰਹ ਇੰਜ ਇੰਜ ਸਿਮਟ ਵਾਲਾ ਸਰਾਣਾ ਹੁੰਦਾ। ਗੁੱਡ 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 ਗੁੱਡ, ਸਿਮਟ ਵਾਲਾ ਸਰਾਣਾ ਦਾ ਗੁੱਡ। ਇਹ ਕਿਉਂਕਿ ਕਾਫੀ ਸੀਨੀਅਰ ਸਟੂਡੈਂਟ ਆ, ਇਹ ਐਡਾ ਕੁ ਸੀ ਜਦੋਂ ਮੇਰੇ ਕੋਲ ਆਇਆ ਸੀ। ਅੱਛਾ ਸੱਜ, ਠੀਕ ਆ। ਔਰ ਇਹਨੂੰ ਕਿਉਂਕਿ ਐਕਸਪੀਰੀਅੰਸ ਹੋ ਗਿਆ ਇਸ ਤੋਂ, ਕੋਈ ਜਿਹੜਾ ਨਵਾਂ ਬੰਦਾ ਆਇਆ, ਤੂੰ ਮੇਰਾ ਹਾਲ ਬੱਚਾ ਨਵਾਂ ਆ, ਕੋਈ ਜੁਗਤ ਮਾਰ ਅੱਗੇ ਮੂੰਹ ਕਰ। ਫੋਤ ਕੀ ਦੀ ਵੇਚ ਦਿੰਦੀ, किसी के जेहन में कोई सवाल क्लास शुरू करने से पहले? आपके क्या जुगत कहां से इजाद हुई? जुगत जो है ये कहीं से इजाद नहीं हुई बेटा, जुगत जो है ये एक फालच की बीमारी है। नहीं, एक एक मिर्गी का दौड़ा है। जुगत जो है ये पागलपन है। जुगत मेरे आ रहा है जेन में, जबान पे आ नहीं रहा, निकल नहीं रहा। जुगत एक सदी है, इसकी हमें अच्छत जरूरत है आजकल। बेसिकली जुगत नाम रखा गया है एक हंसने हंसाने वाली बातों का। मेरी तस्वीर दी कसम जी, वाह अबीर पे मेरे डिगे सी इन्होंने धंते ओए 15वां एक पाटा वा, तू नहीं इड्डा सच्चा ओए आ की उस्ताद जी, तेरा दूजा ही समय उस्ताद जी, अद्दी नजर आए। पहले जुगत का इंट्रोडक्शन, जुगत जो है ये लोग समझते हैं कि जुगत मारने वाला मरासी है। खुद घर में जुगते मारते हैं, खुद 24 घंटे जुगते आते जाते जुगते मारते हैं, सच्ची हैं। लेकिन जब कोई टीवी पे मार रहा हो तो कहते मरासी है। वो बच्चे सवेर नु कमां ते जाके रात नु सारी दोपहर फेर के घरां च, रात नु वेटलिफ्टिंग करके ते सौण लगे, फिर शरीफ हुंदे। ते जिहड़े साडे वर्गे लोकां नु सौंदे उहनां कहिंदे मरासी। वाह वाह बेटा, मैं कुत्ते शिगिर्द कर ले। वाह वाह वाह, अल्लाह माफी, एडे जर्मन शेफर्ड शिगिर्द है, लैबरे आ इहदे घर दे नू 15-20 मिंटां तो लैबरे आ, इत्थे लुके आ। अब आपको जुगतों का दूसरी क्लास शुरू की जाएगी, ठीक है? किसी भी चीज को जुगत बनाने के लिए आप उसके ऑपोजिट चले जाए। कहाँ? जैसा कि आपको पता है कि बैरी जहाज जो है ये पानी में चलता है, आप इसको कहीं और चला दो, जुगत बन जाएगी। गटर पे चला दे, जिथे मर्जी चला दे, जिहदी जिहड़ी जिन्नी सोच आ उन्ने उत्थे चलाउणा, तेरी हुण गटर वाली सोच आ तू उत्थे चलाउणा। कैलेंडर कित्थे हुंदा? उत्ते। कैलेंडर कहे जगह का हों, बस का बैरी जहाज का कर दो, जुगत बन गई। क्या बात,
ਕਿੱਦਾਂ ਭਲਾ ਕਿੱਦਾਂ ਕਿੱਦਾਂ ਬੈਰੀ ਜਹਾਜ਼ ਦਾ ਕੈਲੰਡਰ ਹੁੰਦਾ ਯੈਸ ਗੁੱਡ ਅਬ ਆਪ ਇਸੇ ਤਰ੍ਹਾਂ ਕੋ ਜੁਗਤ ਵਾਰੀ ਵਾਰੀ ਬਣਾਓ ਇੱਧਰ ਆਓ ਬੇਟਾ ਇੱਧਰ ਆਓ ਲੈਸਨ ਸ਼ੁਰੂ ਇੱਧਰ ਬੈਠੋ ਕੋਈ ਅੱਛੀ ਸੀ ਜੁਗਤ ਇਹ ਔਰ ਕੋਈ ਹੈ ਇੱਧਰ ਆ ਤੂੰ ਆਓ ਉਸਤਾਦ ਕੇ ਸਾਹਮਣੇ ਜੁੱਤੀ ਉਤਾਰ ਜੁੱਤੀ ਉਤਾਰੋ ਸਾਜੀ ਕਿਹੜਾ ਕਲੀਨ ਗੰਦਾ ਹੋ ਰਿਹਾ ਇੱਥੇ ਬਹਿ ਜਾ ਜਿੰਨਾ ਮਰਜ਼ੀ ਗੰਦਾ ਹੋ ਜਾਵੇ ਬੇਟਾ ਇਸ ਤੋਂ ਗੰਦਾ ਨਹੀਂ ਹੋਣਾ ਇਨਕੋ ਜੁਗਤ ਮਾ ਤੁਮਨੇ ਜੁੱਤੀ ਪਹਿਨੀ ਨਹੀਂ ਤੁਮ ਇੱਕ ਅੱਛੇ ਘਰਾਨੇ ਸੇ ਲੱਗਤੇ ਹੋ ਇਸਕੋ ਇੱਕ ਜੁਗਤ ਮਾਰੋ ਸੂਈ ਨਾ ਕਤਲ ਕੀਤਾ ਹਾਂ ਕਲੈਪ ਕਰ ਦੇ ਸੂਈ ਨਾ ਕਤਲ ਕੀਤਾ ਚਬੋ ਚਬੋ ਕੇ ਹਾਂ ਟੈਕਨੀਕਲ ਜੁਗਤ ਬਾਈ ਆਪ ਪਿਸ਼ਾਵਰੀ ਖੁਸਾ ਹੁੰਦਾ ਬਾਈ ਰੱਬ ਦੀ ਕਸਮ ਏ ਸਤਾਸਤੂਰ ਨੂੰ ਤੇ ਲਾਣਤ ਭੇਜ ਐਸਾ ਅੱਛਾ ਮਟੀਰੀਅਲ ਲੈਣਾ ਹੈ ਤੂੰ ਥੋੜਾ ਜਿਹਾ ਜ਼ਰਾ ਜ਼ੇਨ ਨਾਲ ਕੰਮ ਲਵੇ ਨਾ ਤੇ ਤੂੰ ਵਿਨਰ ਹੋਵੇ ਅੱਜ ਦਾ ਚੱਲ ਵੇਖ ਸਿਰਫ 25 ਰੁਪਏ ਵਾਲੀ ਕਮੇਟੀ ਹੁੰਦੀ ਗੁੱਡ ਮੇਰੇ ਸਟੂਡੈਂਟ ਵੋ ਕਰ ਜੁਗਤ ਮਾਰ ਕੇ ਇੰਜ ਨੀ ਕੁਛ ਬਣਨਾ ਉਹ ਹੱਸਣਗੇ ਤੇ ਸਹੀ ਲੱਗੇਗਾ ਠੀਕ ਹੈ ਅਭੀ ਤੁਮ ਨਏ ਨਏ ਹੋ ਤੁਮ ਸਿੱਖ ਜਾਓਗੇ ਔਰ ਕੋਸ਼ਿਸ਼ ਕਰੋ ਉਹ ਕਰੋ ਹਾਂਜੀ ਜੇਲ੍ਹ ਚ ਨਿਕਾਹ ਕੀਤਾ ਵਾਹ ਵਾਹ ਟਾਂਗਾ ਮੁੰਦਾ ਮਾਰ ਕੇ ਸਵਾਰੀਆਂ ਕੱਢੀਆਂ ਉਹ ਜਿਵੇਂ ਨਲੀ ਕੱਢੀ ਦੀ ਮਕੂਆਣੇ ਦਾ ਭਰੂਸ ਨਹੀਂ ਹੁੰਦਾ ਚਲੋ ਚਲੋ ਨਹੀਂ ਨਹੀਂ ਤੈਨੂੰ ਨੀ ਠਾਉਣਾ ਮੈਂ ਬੇਟਾ ਹਾਂਜੀ ਜੇਬ ਕੱਟਣ ਵਾਲਾ ਜੇਨ ਹੁੰਦਾ ਤਰੀ ਵਾਲਾ ਕਸਟਰਡ ਹੁੰਦਾ ਗੁੱਡ ਉਸਕੀ ਨਫਾਸਤ ਨਫਾਸਤ ਚੈੱਕ ਕਰੋ ਜ਼ਰਾ ਬੇਸਣ ਵਾਲੀ ਰਜ਼ਾਈ ਹੁੰਦੀ ਹੈ ਬੇਸਣ ਵਾਲੀ ਰਜ਼ਾਈ ਹੁੰਦੀ ਹਾਂ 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 ਭਾਈਜਾਨ ਆਪ ਮਾਸ਼ਾਅੱਲਾ ਬਹੁਤ ਅੱਛੇ ਹੈ ਮੈਂ ਆਪਕੋ ਦੁਬਾਰਾ ਬੁਲਾਤਾ ਹੂੰ ਆਪ ਜ਼ਰਾ ਜਾਏ ਗੁੱਡ ਕਲੈਪ ਭਾਈ ਕੇ ਲੀਏ ਅਗਲਾ ਆਵੇ ਵੀ ਬੇਟਾ ਮਾਂ ਬਾਪ ਕਾ ਨਾਮ ਰੌਸ਼ਨ ਕਰਨਾ ਉਸਤਾਦ ਦਾ ਨਾਂ ਰੌਸ਼ਨ ਕਰਨਾ ਇਹ ਪਹਿਲੇ ਰੱਖ ਤੇ ਲਾ ਚੰਗੀ ਤਰ੍ਹਾਂ ਮਰੇ ਆਪੇ ਚੂੰਡੀ ਵੱਢ ਲੈਣੀ ਤੂੰ ਆਪਣੇ ਇੱਧਰ ਹੋ ਅੱਗੇ ਚਲੋ ਜੁਗਤ ਅੱਛੀ ਉਸਤਾਦ ਜੀ ਇਹਦੇ ਮੁਰਸ਼ਦ ਆ ਗਏ ਘਰ ਇਹਦੇ ਹਾਂ ਤੇ ਇਹਦੇ ਕੋਲ ਖਰਾਬ ਸਾਲਨ ਪਿਆ ਪਰਸੋਂ ਦਾ ਖਰਾਬ ਸਾਲਨ ਇਹਨੇ ਉਹ ਹੀ ਫੁੱਲ ਗਰਮ ਕੀਤਾ ਉਹਦੇ ਅੱਗੇ ਰੱਖਤਾ ਅੱਗੇ ਰੱਖ ਕੇ ਕਹਿੰਦਾ ਖਾਓ ਮੁਰਸ਼ਦ ਖਾਓ ਮੁਰਸ਼ਦ ਨੇ ਖਾਧਾ ਉਹਦੇ ਗਲੇ ਨੂੰ ਲੱਗ ਗਿਆ ਉਹਨਾਂ ਦੇ ਅੱਖਾਂ 'ਚੋਂ ਆਂਸੂ ਆ ਗਏ ਕਹਿੰਦਾ ਮੁਰਸ਼ਦ ਕੀ ਹੋਇਆ ਕਹਿੰਦਾ ਯਾਰ ਮੇਰਾ ਬੱਚਾ ਬਿਮਾਰ ਆ ਮੈਨੂੰ ਉਹਦੀ ਯਾਦ ਆ ਗਈ ਅਤੇ ਕਹਿੰਦਾ ਤੂੰ ਖਾ ਤੂੰ ਵੀ ਨਹੀਂ ਖਾਂਦਾ ਉਹਨੂੰ ਤਾਂ ਪਤਾ ਸੀ ਖਰਾਬ ਆ ਕਹਿੰਦਾ ਤੂੰ ਖਾ ਤੂੰ ਨਹੀਂ ਖਾਂਦਾ ਕਹਿੰਦਾ ਨਹੀਂ ਤੁਸੀਂ ਖਾਓ ਕਹਿੰਦਾ ਨਹੀਂ ਤੂੰ ਖਾ ਇਹਨੇ ਧੱਕੇ ਨਾਲ ਉਹਨੂੰ ਵੀ ਖਵਾਤਾ ਉਹਦੀਆਂ ਅੱਖਾਂ 'ਚੋਂ ਫੁੱਲ ਆਂਸੂ ਤਾਂ ਆਂਸੂ ਨਿਕਲ ਹੀ ਆਏ ਕਹਿੰਦਾ ਤੈਨੂੰ ਕੀ ਹੋਇਆ ਕਹਿੰਦਾ ਸਾਜ ਜਿਹੜਾ ਤੁਹਾਡਾ ਮੁੰਡਾ ਬਿਮਾਰ ਨਾ ਸਮਝੋ ਮਰ ਗਏ